चलो चलो चलो, एक साड़ी बेनती है जी संगत जी, जो आप बरनाले तो पिछे केड़ा शहर थी बापू जी, धनौले को एक बस जाती सी जी हरे रंग की जी, उसके पिछे नंगल तो गंगानगर लिखा हुआ जी, भगत शहीद भगत सिंह जी की फोटो लगी हुई थी, नंबर तो सानू दिखा नहीं, वो समान डिगया जी, बस के समान डिगया जी, पर असीं चाहुंदे आ बंदा पहचान दस के, एक मिनट जी साडे तो लै जावे जी, कोई इहदी परची कोई की समान है ये नहीं दसांगे जी। धनौले के नेड़े हरे रंग की बस सी जी, पिछे लिखा हुआ सी गंगानगर तो नंगल डैम तो बस चली सी जी, धनौले के नेड़े बस चो डिगया, साडी गड्डी की स्पीड 80 ओ आ जी, इहदी बन्नी भी 80 तो वध नहीं भाई दी, तां करके असीं बस के नेड़े नहीं जा पाए, बस बहुत तेजी ते सीगी, 100 दी स्पीड ते सीगी, कोई भी वीरां दा समान ही होवे, पटियाले भालसू रोड के उपर लचकाणी पिंड दे विच आश्रम साडा नंबर भी असीं तुहानूं दिखाउने आ, तो तुम्हें यदि पहचान दस के जां कोई इहदा बिल दिखा के, क्योंकि 10-15 हज़ार रुपए का समान है जी, ये घट्टो घट्ट असीं किसी वीरां तों पुछिया जी, तो फिर पहचान दस के सब तो तुम समान आपका लिजाण के हकदार होवोगे। देखो कैंडी भी यह चीज़ में सुन रहा भी यह समान की गल कर रहे हैं, ठीक हो जी, कोई गलती फलती माफ करो जी, महाराज मेहर भरे हाथ रख, धन्यवाद जी, वाह जी बहुत धन्यवाद, कदे भी पटियाले आने जी जरूर, तुम तो जरूर गेड़ा मारते रहा करो जी, है ना, पटियाले आने जी, पटियाले तो ना भादसों रोड के उपर जो मुड़ते हैं जी, ਤੁਸੀਂ ਲਾ ਲਓ ਵੀ 5-7 ਕਿਲੋਮੀਟਰ ਅੱਗੇ ਜਾ ਕੇ ਬਸ ਰੋਡ ਦੇ ਉੱਪਰ ਘਰ ਆਈ ਆਪਣਾ ਇਹ ਬਣ ਰਿਹਾ ਜੀ, ਮੇਰ ਕਰਨ ਮਹਾਰਾਜ ਨੂੰ ਵੀਰੇ ਸੁਖ ਸ਼ਾਂਤੀ ਪਰਿਵਾਰ ਲੈ ਕੇ ਆਵੇ ਠੀਕ ਕਰਕੇ, ਹਨ ਸਾਡਾ ਤਾਂ ਇਹੀ ਮਕਸਦ, ਸਾਡਾ ਹੋਰ ਤਾਂ ਠੀਕ ਹੋ ਜੇ ਪਰਿਵਾਰ ਜਾਣਾ ਲੈ ਕੇ ਆਈ ਕਰੀ, ਬਿਲਕੁਲ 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 ਜੀ, ਬਿਲਕੁਲ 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 ਜੀ, ਨਹੀਂ ਤਾਂ ਫਿਰ ਬੰਨ ਤਾਂ ਵਿਚਾਰਾ ਰੱਖੀ ਜਾਂ ਕਰ ਕੇ ਸਕਦੇ ਹਨ, ਠੀਕ ਜੀ, ਥੋੜਾ ਬਹੁਤ ਬਹੁਤ ਧੰਨਵਾਦ ਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਠੀਕ ਹੈ ਸਰਪੰਚ ਸਾਹਿਬ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਬਿਲਕੁਲ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੋਂ 4-5 ਕੁ ਦਿਨ ਪਹਿਲਾਂ ਜਦੋਂ ਆਪਾਂ ਬਲਾਕ ਜੇਤੋਂ ਦੇ ਵਿੱਚ ਗਏ ਸੀ ਨਾ, ਡੋਟ ਪਿੰਡ ਦੇ ਵਿੱਚ ਇੱਕ ਕੈਂਡੀ ਨਾਮ ਦੇ ਬੱਚੇ ਨੂੰ ਲੈਣ ਲਈ ਗਏ ਸੀਗੇ ਜੀ, ਤਾਂ ਉਦੋਂ ਰਸਤੇ ਦੇ ਵਿੱਚ ਜਾਂਦੇ ਹੋਏ ਇੱਕ ਸਾਨੂੰ ਬੱਸ ਦੇ ਵਿੱਚੋਂ ਸਮਾਨ ਵਾਲਾ ਥੈਲਾ ਲੱਭਿਆ ਸੀਗਾ ਜੀ, ਜਿਹਦੀ ਕੁੱਲ ਕੀਮਤ 40,000 ਰੁਪਇਆ ਦੱਸੀ ਗਈ ਹੈ ਜੀ ਇਹਨਾਂ ਵੀਰਾਂ ਵੱਲੋਂ, 40,000 ਰੁਪਏ ਦਾ ਸਮਾਨ ਸੀਗਾ। ਜਦੋਂ ਅਸੀਂ ਜਾ ਰਹੇ ਸੀ ਗੱਡੀ ਦੇ ਵਿੱਚ ਕੈਂਡੀ ਨਾਮ ਦੇ ਇਸ ਬੱਚੇ ਨੂੰ ਲੈਣ ਲਈ, ਜਿਹੜਾ ਪਿਛਲੇ 7-8 ਸਾਲ ਤੋਂ ਪਰਿਵਾਰ ਵੱਲੋਂ ਇੱਕ ਜਿਹੜਾ ਗੁਸਲਖਾਨੇ ਦੇ ਵਿੱਚ ਬੰਨ ਕੇ ਰੱਖਿਆ ਜਾਂਦਾ ਸੀਗਾ ਜੀ, ਤਾਂ ਰਸਤੇ ਦੇ ਵਿੱਚ ਇੱਕ ਬੱਸ ਜਾ ਰਹੀ ਸੀ, ਬੱਸ ਦੀ ਡਿੱਗੀ ਦੇ ਵਿੱਚੋਂ ਇੱਕ ਥੈਲਾ ਨਿਕਲ ਕੇ ਸੜਕ ਦੇ ਉੱਪਰ ਡਿੱਗ ਗਿਆ ਜੀ, ਉਹ ਇਹ ਵਾਲਾ ਥੈਲਾ ਜੀ, ਇਹਦੇ ਵਿੱਚ ਜਿਹੜਾ ਸਮਾਨ ਆ, ਮੈਂ ਇਹਨੂੰ ਕਹੂੰਗਾ ਹਰਿੰਦਰ ਨੂੰ ਵੀ ਨੇੜੇ ਕਰਕੇ ਦਿਖਾਇਆ ਜਾਵੇ, ਇਹ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਜੀ, ਇਹ ਕਰੀਬ 20 ਪਲੇਟਾਂ ਨੇ ਜੀ, ਜਿਹੜਿਆਂ ਦੇ ਮਿਊਜ਼ਿਕ ਜਿਹੜੇ ਡੈਕ ਹੁੰਦੇ ਨੇ ਜਿਹੜੇ ਉਹ ਬਣਦੇ ਨੇ ਜੀ, ਇਹ ਵੀਰ ਉਹਨਾਂ ਨੇ ਦੱਸਿਆ ਵੀ ਇਹਦੇ 40,000 ਦੇ ਕਰੀਬ ਇਸ ਥੈਲੇ ਦੀ ਕੀਮਤ ਆ ਜਿਹੜਾ ਸਮਾਨ ਆ ਜੀ, ਅਤੇ ਅਸੀਂ ਕੋਸ਼ਿਸ਼ ਕੀਤੀ ਜਦੋਂ ਅਸੀਂ ਸਮਾਨ ਚੱਕ ਲਿਆ ਵੀ ਉਹ ਬੱਸ ਵਾਲੇ ਨੂੰ ਸੁਨੇਹਾ ਲਾਈਏ, ਪਰ ਸਾਡੀ ਜਿਹੜੀ ਗੱਡੀ ਆ ਜੀ, ਉਹ ਡਾਲੇ ਵਾਲੀ ਗੱਡੀ ਦੀ ਜਿਹੜੀ ਸਪੀਡ ਆ ਉਹ ਕੁੱਲ 80 ਸਪੀਡ ਬੰਨੀ ਵੀ ਆ ਜੀ, ਕਿਉਂਕਿ ਅਸੀਂ ਖਲਵਾਈ ਨਹੀਂ ਕਦੇ, ਕਿਉਂਕਿ ਮਰੀਜ਼ਾਂ ਨੂੰ ਲੈਣ ਜਾਣਾ ਹੁੰਦਾ ਸਪੀਡ ਦੀ ਲੋੜ ਹੀ ਨਹੀਂ ਪੈਂਦੀ ਜੀ, ਪਰ ਬੱਸ ਬਹੁਤ ਜ਼ਿਆਦਾ ਤੇਜ਼ ਹੋਣ ਕਰਕੇ ਨਾ ਤਾਂ ਅਸੀਂ ਨੰਬਰ ਨੋਟ ਕਰ ਪਾਏ, ਪਰ ਅਸੀਂ ਇੱਕ ਬੱਸ ਦੀ ਵੀਡੀਓ ਜ਼ਰੂਰ ਬਣਾ ਲਈ ਸੀ ਵੀ ਬੱਸ ਕਿੱਥੋਂ ਕਿੱਥੇ ਨੂੰ ਜਾ ਰਹੀ ਆ, ਅਤੇ ਜਦੋਂ ਅਸੀਂ ਡੋਟ ਪਿੰਡ ਗਏ ਜੀ, ਉੱਥੇ ਅਸੀਂ ਵੀਡੀਓ ਦੇ ਵਿੱਚ ਇੱਕ ਥੈਲਾ ਦਿਖਾਇਆ ਸੀ ਇਹ ਵਾਲਾ, ਵੀ ਜੇ ਭਾਈ ਕਿਸੇ ਦਾ ਹੈਗਾ ਆਪਣੀ ਪਛਾਣ ਦੱਸ ਕੇ ਉਹ ਥੈਲਾ ਸਾਡੇ ਤੋਂ ਤੁਸੀਂ ਲਿਜਾ ਸਕਦੇ ਹੋ, ਅਤੇ ਅੱਜ ਅਸੀਂ ਅੱਜ ਕਿੰਨੀ ਤਰੀਕ ਆ ਵੀਰੇ, 3 ਤਰੀਕ ਆ ਜੀ, 2 ਮਹੀਨਾ 2022, ਅਤੇ ਉਹ ਵੀਡੀਓ ਨੂੰ ਕਨੈਕਟਰ ਬਾਈ ਨੇ ਦੇਖਿਆ ਅਤੇ ਵੀਰ ਉਹਨੇ ਸਾਡੇ ਕੋਲ ਪਹੁੰਚੇ ਨੇ ਜੀ, ਤੁਹਾਡਾ ਕੀ ਨਾਮ ਆ ਜੀ? ਲਖਵੀਰ ਸਿੰਘ ਜੀ। ਇਹ ਲਖਵੀਰ ਸਿੰਘ ਜੀ ਨੇ, ਪਿੰਡ ਕਿਹੜਾ ਜੀ? ਬਖੌਰਾ ਕਲਾਂ ਜੀ। ਬਖੌਰਾ ਕਲਾਂ ਜੀ। ਤੁਹਾਡਾ ਵੀਰੇ? ਜਾਪਤੇ ਵਾਲ। ਜਾਪਤ, ਕੀ ਨਾਮ ਆ ਜੀ? ਗੁਰਕੀਰਤ ਸਿੰਘ। ਗੁਰਕੀਰਤ ਸਿੰਘ। ਤੁਹਾਡਾ ਵੀਰੇ? ਪ੍ਰਦੀਪ ਸਿੰਘ। ਕਿਹੜਾ ਪਿੰਡ ਆ ਜੀ? ਜਾਪਤੇ ਵਾਲਾ। ਜਾਪਤੇ ਵਾਲਾ ਜੀ। ਤੁਹਾਡਾ ਵੀਰੇ? ਹਰਦੀਪ ਸਿੰਘ ਜੀ। ਪਿੰਡ ਕਿਹੜਾ? ਬਖੌਰਾ ਕਲਾਂ ਜੀ। ਬਖੌਰਾ ਯਾਨੀ ਕਿ ਤੁਸੀਂ ਦੋ ਬ੍ਰਦਰ ਹੋ, ਰੀਅਲ ਬ੍ਰਦਰ ਹੈ ਨਾ ਜੀ? ਦੋਨੇ ਬ੍ਰਦਰ ਕੰਮ ਕਰਦੇ। ਇਹ ਵੀਰ ਹੋਣੀ ਡੈਕ ਦਾ ਕੰਮ ਕਰਦੇ ਨੇ, ਪਹਿਲਾਂ ਪੁੱਛਦੇ ਆ ਸਮਾਨ ਕਿੱਥੋਂ ਕਿੱਥੇ ਜਾ ਰਿਹਾ ਤੇ ਕੀ ਗੱਲ ਕੀ ਸੀਗੀ ਜੀ ਵੀਰੇ? ਇਹ ਵੀਰੇ ਤੁਸੀਂ ਕਿੱਥੋਂ ਕਿੱਥੇ ਜਾ ਰਿਹਾ ਸੀਗਾ ਤੇ ਜਦੋਂ ਇਹ ਖੋ ਗਿਆ ਤੇ ਤੁਸੀਂ ਕਿੱਥੇ ਕਿੱਥੇ ਲੱਭਿਆ ਜੀ? ਕੀ ਤੁਹਾਡੇ ਮਨ ਤੇ ਸੀਗਾ ਵੀ ਦੁਬਾਰਾ ਮਿਲੂਗਾ ਜਾਂ ਨਹੀਂ ਮਿਲੂਗਾ ਜੀ? ਅਸੀਂ ਬਹਾਦਰਪੁਰ ਤੋਂ ਰੱਖਿਆ ਸੀ ਬੱਸ 'ਚ। ਅੱਛਾ, ਠੀਕ ਹੈ ਜੀ। ਤੇ ਗੰਗਾਨਗਰ ਨੂੰ ਜਾ ਰਿਹਾ ਸੀ। ਠੀਕ ਹੈ ਜੀ। ਤੇ ਅੱਗੇ ਡਿੱਗੀ ਖੁੱਲੀ ਹੋਣ ਕਰਕੇ ਡਿੱਗ ਗਿਆ ਜੀ। ਤੁਸੀਂ ਫਿਰ ਵੀਰੇ ਆਪ ਬਣਾਉਂਦੇ ਹੋ ਜੀ? ਹਾਂਜੀ, ਇਹ ਖੁਦ ਮੈਨੂਫੈਕਚਰਿੰਗ ਕਰਦੇ ਨੇ। ਓਕੇ ਜੀ। ਕਿੱਥੇ ਭੇਜ ਰਹੇ ਸੀ ਵੀਰੇ ਤੁਸੀਂ ਇਹਨੂੰ? ਗੰਗਾਨਗਰ ਭੇਜ ਰਹੇ। ਗੰਗਾਨਗਰ ਜੀ। ਹਾਂਜੀ। ਤੇ ਵੀਰੇ ਤੁਹਾਨੂੰ ਕੀ ਸੀਗਾ ਵੀ ਇਹ ਸਮਾਨ ਖੋ ਗਿਆ ਜਾਂ ਮਿਲੂਗਾ ਜਾਂ ਨਹੀਂ ਮਿਲੂਗਾ, ਜਾਂ ਤੁਸੀਂ ਕਨੈਕਟਰ ਨੂੰ ਕਿਹਾ ਹੋਵੇ ਸਾਡੇ ਪੈਸੇ ਦੇ? ਹਾਂਜੀ ਹਾਂ, ਕਨੈਕਟਰ ਵੀ ਮਤਲਬ ਕਿ ਵੀ ਸਾਰੇ ਬੰਦ ਕੇ ਕਰ ਲੈਂਦੇ ਜੀ।
40,000 बहुत वड्डी अमाउंट हुंदी आ ते असी की सोचा ती वी दो चार वीडियो दे विच इहनू दिखावांगे समान नू जेकर कोई लभ गया ठीक आ नहीं फिर असी सोचा ती वी 6 महीने वेट करांगे जी आपां 6 महीनियां बाद फिर कोई ना कोई इहदा हल करन दी कोशिश करदे जी असी पर महाराज दी इन्नी कृपा हुई तुहाडा जिहड़ा वीडियो शेयर करन दे नाल ਇਹ ਵੀਰ ਹੋਣੀ ਸਾਡੇ ਕੋਲ ਅੱਜ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਖੜੇ ਹਾਂ ਜੀ ਇਹ ਵੀਰ ਹੋਣੀ ਸਾਡੇ ਕੋਲ ਆਏ ਇਹਨਾਂ ਤੋਂ ਅਸੀਂ ਇੱਕ ਬੱਸ ਦੀ ਵੀਡੀਓ ਮੰਗੀ ਵੀ ਦਿਖਾਓ ਉਸ ਕਨੈਕਟਰ ਨਾਲ ਗੱਲ ਕਰੀ ਤਾਂ ਉਹ ਕਨੈਕਟਰ ਨੇ ਇੱਕ ਵੀਡੀਓ ਸਾਨੂੰ ਬਣਾ ਕੇ ਜਿਹੜੀ ਭੇਜੀ ਉਸੇ ਬੱਸ ਦੀ ਅਸੀਂ ਮਿਲਾ ਕੇ ਦੇਖੀ ਜਿਹੜੀ ਬੱਸ ਦੀ ਅਸੀਂ ਵੀਡੀਓ ਬਣਾਈ ਸੀ ਅਤੇ ਹੋਰ ਇਹਨਾਂ ਦੇ ਆਈਡੀ ਪਰੂਫ ਲੈਤੇ ਵੀਰ ਉਹਨਾਂ ਦੇ ਇੱਕ ਮਤਾ ਪਾਇਆ ਅਤੇ ਜਿਹੜਾ ਇਹਨਾਂ ਨੂੰ ਸਮਾਨ ਆ ਉਹ ਅੱਜ ਦੇ ਦਿੱਤਾ ਗਿਆ ਜੀ ਅਤੇ ਇਹਨਾਂ ਨੇ ਵੀ ਧੰਨਵਾਦ ਕੀਤਾ ਸੰਸਥਾ ਦੇ ਸਾਡੀ ਬੇਨਤੀ ਆ ਇੱਕ ਬੱਸਾਂ ਵਾਲੇ ਵੀਰਾਂ ਨੂੰ ਅਤੇ ਜਦੋਂ ਸਮਾਨ ਡਿੱਗਿਆ ਜੀ ਬੱਸ ਦੀ ਸਪੀਡ ਇੰਨੀ ਜ਼ਿਆਦਾ ਸੀ ਅਤੇ ਅਸੀਂ ਚਾਹ ਕੇ ਵੀ ਗੱਡੀ ਨਹੀਂ ਉਹਦੇ ਨੇੜੇ ਲਾ ਸਕਦੇ ਸੀ ਇੰਨੀ ਜ਼ਿਆਦਾ ਸਪੀਡ 'ਤੇ ਬੱਸਾਂ ਨਾ ਚਲਾਈਆਂ ਜਾਣ ਨੁਕਸਾਨ ਹੋ ਸਕਦਾ ਥਾਂ ਥਾਂ 'ਤੇ ਐਕਸੀਡੈਂਟ ਹੋ ਸਕਦੇ ਨੇ ਤੁਹਾਨੂੰ ਪਤਾ ਜਿੱਦਾਂ ਕੁੜੀਆਂ ਮਰ ਗਈ ਸੀਗੀ ਬੱਸ ਤੋਂ ਇੱਕ ਵਾਰੀ ਭੈਣ ਸਾਡੀ ਉੱਦਾਂ ਬਹੁਤ ਨੁਕਸਾਨ ਹੋ ਸਕਦੇ ਨੇ ਸਵਾਰੀਆਂ ਚੱਕਣਾ ਇੱਕ ਬਿਜ਼ਨਸ ਆ ਪਰ ਕਿਸੇ ਦੀ ਮੌਤ ਦਾ ਕਾਰਨ ਨਾ ਬਣੋ ਜੀ ਤੁਹਾਡੀ ਸਪੀਡ ਇਸ ਕਰਕੇ ਸਪੀਡ ਅਸੀਂ ਵੀ ਖਲਵਾ ਸਕਦੇ ਸੀ ਗੱਡੀ ਦੀ ਪਰ ਸਾਨੂੰ ਲੋੜ ਹੀ ਨਹੀਂ ਪੈਂਦੀ ਜੀ ਅਸੀਂ 80 ਤੋਂ ਵੱਧ ਭਜਾ ਹੀ ਨਹੀਂ ਸਕਦੇ ਕਿਉਂਕਿ ਸਾਡੇ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਆ ਜਿਹੜੀ ਤੁਸੀਂ ਦਿੱਤੀ ਵੀ ਆ ਸੰਗਤ ਨੇ ਬਾਕੀ ਇਹ ਜਿਹੜਾ ਕਾਰਜ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜੇ ਕੋਈ ਕਿਸੇ ਨੂੰ ਸਮਾਨ ਲੱਭਦਾ ਤਾਂ ਜਿਹੜਾ ਉਹਦਾ ਅਸਲ ਮਾਲਕ ਆ ਉਹਦੇ ਤੱਕ ਪਹੁੰਚਾਉਣਾ ਤੁਹਾਡਾ ਹੱਕ ਆ ਇਸ ਸਮਾਨ ਨੂੰ ਅਸੀਂ ਵੀ ਕਹਿ ਸਕਦੇ ਸੀ ਕਿਸੇ ਨੇ ਕਿਹੜਾ ਸਾਨੂੰ ਦੇਖਿਆ ਸੀ ਜੀ ਵੀ ਇਹ ਸਮਾਨ ਸਾਨੂੰ 40,000 ਰੁਪਇਆ ਬਹੁਤ ਵੱਡੀ ਅਮਾਊਂਟ ਹੁੰਦੀ ਆ ਜੀ ਜੇ ਵੀਰੇ ਅਸੀਂ ਇਹ ਕਹਿ ਦਿੰਦੇ ਵੀ ਸਾਡੇ ਕੋਲ ਹੈ ਨਹੀਂ ਜਾਂ ਦੱਸਦੇ ਹੀ ਨਾ ਫਿਰ ਬਾਈ ਤੁਹਾਡੇ ਦਿਲ ਤੇ ਕੀ ਜਾਂਦਾ ਤੁਹਾਡਾ ਕੀ ਬਿਜ਼ਨਸ ਕੀ ਆ ਵੀਰੇ ਨਹੀਂ ਯਾਰ ਜਿਹੜਾ ਮਤਲਬ ਕਿ ਸੱਚਾ ਹੁੰਦਾ ਜੀ ਉਹ ਕਦੇ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਜੀ ਜੀ ਮੰਨ ਲਓ ਵੀਰੇ ਚੀਜ਼ ਨਾ ਮਿਲਦੀ ਹਨਾ ਮੰਨ ਲਓ ਤੁਹਾਨੂੰ ਹੁਣ ਅਸੀਂ ਵੀਰੇ ਅਸੀਂ ਵੀਡੀਓ ਹੀ ਨਾ ਪਾਉਂਦੇ ਫਿਰ ਤੁਸੀਂ ਕੀ ਸੋਚਦੇ ਵੀਰੇ ਵੀ ਸਾਡਾ ਸਮਾਨ ਜਾਂ ਤੁਹਾਨੂੰ ਤੁਸੀਂ ਇਹ ਘਾਟਾ ਜਰ ਲੈਂਦੇ ਜਾਂ ਕਿੰਨਾ ਕੁ ਤੁਹਾਡਾ ਕਾਰਜ ਕੰਮ ਕਿੰਨਾ ਕੁ ਕਾਫੀ ਮੁਸ਼ਕਿਲ ਹੈ ਜੀ ਮਤਲਬ ਸਮਾਨ ਕਾਫੀ ਮਹਿੰਗਾ ਹੈ ਬਚਤ ਘੱਟ ਹੁੰਦੀ ਹੈ ਜੀ ਜੀ ਤੇ ਸਾਨੂੰ ਬਹੁਤ ਜ਼ਿਆਦਾ ਧੱਕਾ ਲੱਗਾ ਜਦੋਂ ਸਾਡਾ ਸਮਾਨ ਡਿੱਗਾ ਹਾਂਜੀ ਕਾਫੀ ਦਿਨ ਅਸੀਂ ਕੰਮ ਕੀਤਾ ਨਹੀਂ ਹੈਗਾ ਜੀ ਤੇ ਹੁਣ ਅਸੀਂ ਜਦੋਂ ਸਾਨੂੰ ਕੱਲ੍ਹ ਦਾ ਪਤਾ ਲੱਗਿਆ ਵੀ ਸਾਡਾ ਬਾਬਾ ਜੀ ਕੋਲ ਸਮਾਨ ਮਤਲਬ ਸੰਸਥਾ ਨੂੰ ਮਿਲ ਗਿਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਜੀ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਧੰਨਵਾਦ ਆ ਵੀਰੇ ਪਰਮਾਤਮਾ ਤੁਹਾਨੂੰ ਤੁਸੀਂ ਦੇਖੋ ਕਿਰਤ ਕਰਦੇ ਹੋ ਹਨਾ ਤੁਹਾਡੇ ਨਾਲ ਕਦੇ ਗਲਤ ਜਿਹੜਾ ਬੰਦਾ ਸੱਚਾ ਉਹਦੇ ਨਾਲ ਕਦੇ ਗਲਤ ਨਹੀਂ ਹੋ ਸਕਦਾ ਇਸ ਕਰਕੇ ਤੁਹਾਡੀ ਇਹ ਮਿਹਨਤ ਦੀ ਕਮਾਈ ਸੀ ਕਿਤੇ ਨਹੀਂ ਜਾ ਸਕਦੀ ਸੀ ਬਾਕੀ ਸਾਡਾ ਮੈਸੇਜ ਇਹੀ ਆ ਜੀ ਵੀ ਜੇ ਤੁਹਾਨੂੰ ਵੀ ਕਦੇ ਕਿਸੇ ਦਾ ਸਮਾਨ ਮਿਲਦਾ ਤੇ ਤੁਸੀਂ ਉਹਨੂੰ ਉਹਦੇ ਅਸਲ ਵਾਰਸਾਂ ਤੱਕ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰੋ ਚਾਹੇ ਉਹ ਕੋਈ ਵੀ ਚੀਜ਼ ਆ ਜੀ ਚਾਹੇ ਉਹ ਕੋਈ ਵੀ ਚੀਜ਼ ਆ ਉਹਦੀ ਕੋਸ਼ਿਸ਼ ਜ਼ਰੂਰ ਕਰੋ ਵੀ ਉਹਦੇ ਅਸਲ ਵਾਰਸਾਂ ਤੱਕ ਪਹੁੰਚ ਜੇ ਕਿਉਂਕਿ ਜੇ ਮੰਨ ਲਓ ਕਿਸੇ ਦਾ 2,000 ਰੁਪਇਆ ਡਿੱਗ ਗਿਆ ਤੇ ਕਿਸੇ ਲਈ 2,000 ਰੁਪਇਆ ਬਹੁਤ ਵੱਡੀ ਅਮਾਊਂਟ ਹੋਊਗਾ ਹੋ ਸਕਦਾ ਕਿਸੇ ਉਸ ਗਰੀਬ ਦਾ ਡਿੱਗਿਆ ਹੋਵੇ ਜਿਹੜਾ ਦਿਨ 'ਚ 50-50 ਰੁਪਏ ਜੋੜਦਾ ਹੋਵੇ ਜੀ ਇਸ ਕਰਕੇ ਇਸ 40,000 ਦੀ ਕੀਮਤ ਕਿਸੇ ਇਨਸਾਨ ਲਈ ਬੜੀ ਛੋਟੀ ਜਿਹੀ ਕੀਮਤ ਆ ਜੀ ਇੰਨੀ ਸੰਗਤ ਸਾਡੀ ਉਰੇ ਮਦਦ ਕਰਦੇ ਨੇ ਉਹਨਾਂ ਲਈ ਛੋਟੀ ਜਿਹੀ ਕੀਮਤ ਆ ਇਹ ਪਰ ਇਹਨਾਂ ਵੀਰਾਂ ਲਈ 40,000 ਰੁਪਏ ਦਾ ਇਹ ਥੈਲਾ ਬਹੁਤ ਵੱਡੀ ਕੀਮਤ ਆ ਇਹਨਾਂ ਲਈ ਬਹੁਤ ਵੱਡੀ ਅਮਾਊਂਟ ਆ ਜਿਹਨੂੰ ਇਹ ਘਾਟਾ ਜਿਹੜਾ ਕਹਿ ਸਕਦਾ ਘਾਟਾ ਤਾਂ ਚਲੋ ਹਰੇਕ ਇਨਸਾਨ ਜਰ ਜਾਂਦਾ ਪਰ ਜੇਕਰ ਇਹ ਸਮਾਨ ਨਾ ਪਹੁੰਚੇ ਤਾਂ ਸਾਡੀ ਜਿਹੜੀ ਇਨਸਾਨੀਅਤ ਆ ਉਹਨੂੰ ਧੱਬਾ ਲੱਗਦਾ ਅਗਲਾ ਕਹਿੰਦਾ ਯਾਰ ਜਿਹਨੇ ਰੱਖ ਲਿਆ ਉਹਨੇ ਕਿਉਂ ਨਹੀਂ ਮੋੜਿਆ ਸਾਡਾ ਸਮਾਨ ਕਿਉਂ ਨਹੀਂ ਸਾਡੇ ਤੱਕ ਪਹੁੰਚ ਕੀਤੀ ਜਾਂ ਕਿਉਂ ਨਹੀਂ ਜੇਕਰ ਇਹ ਵੀਰ ਸਾਡੇ ਤੱਕ ਨਾ ਰਾਬਤਾ ਕਰਦੇ ਇਹਨਾਂ ਨੇ ਦੱਸਿਆ ਵੀ ਇਹ ਕਾਲੜਾ ਜਿਹੜੀ ਕਾਲਰਾ ਜਿਹੜੀ ਇਹ ਏਜੰਸੀ ਆ ਇਹ ਵੀ ਯੂਟਿਊਬ ਤੋਂ ਇਹਨਾਂ ਦਾ ਐਡਰੈਸ ਨਿਕਲਿਆ ਹੁੰਦਾ ਅਸੀਂ ਅਜੇ ਕੱਲ੍ਹ ਪਾਸੋਂ ਬਿਜ਼ੀ ਸੀਗੇ ਅਸੀਂ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਕਰਦੇ ਜੇਕਰ ਇਹ ਵੀਰ ਨਾਲ ਸਾਡੇ ਤੱਕ ਰਾਬਤਾ ਕਰਦੇ ਤਾਂ ਇਹ ਗੱਲ 100% ਕਲੀਅਰ ਅਸੀਂ ਜ਼ਰੂਰ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਤਾਂ ਜੋ ਇਹਨਾਂ ਦਾ ਜਿਹੜਾ ਸਮਾਨ ਆ ਉਹ ਇਹਨਾਂ ਤੱਕ ਪਹੁੰਚਾਇਆ ਜਾਵੇ ਜੀ ਬਾਕੀ ਅਸੀਂ ਪਟਿਆਲੇ ਤੋਂ ਭਾਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਜਿਹੜਾ ਆਸ਼ਰਮ ਬਣ ਰਿਹਾ ਜਿੱਥੇ ਮੈਂਟਲੀ ਡਿਸਟਰਬ ਬੰਦਿਆਂ ਨੂੰ ਰੱਖਿਆ ਜਾਂਦਾ ਤੁਸੀਂ ਆਉਂਦੇ ਜਾਂਦੇ ਜ਼ਰੂਰ ਵਿਜ਼ਿਟ ਕਰਿਆ ਕਰੋ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਕਰਕੇ ਸਾਨੂੰ ਸੋਝੀ ਆਈ ਜਿਨ੍ਹਾਂ ਕਰਕੇ ਕਾਰਜ ਹੋ ਰਹੇ ਨੇ ਜਿਨ੍ਹਾਂ ਕਰਕੇ ਐਡਾ ਕਾਰਜ ਅੱਗੇ ਅੱਗੇ ਸਿਰੇ ਚੜ ਰਿਹਾ ਜੀ ਧੰਨਵਾਦ ਗਲਤੀ ਮਾਫ਼ ਕਰਿਓ ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਠੀਕ ਹੈ ਵੀਰੇ ਹੱਸਦੇ ਵਹਾਦੇ ਰਹੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਵੀਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।